पटना शहर विखे पवनयो पटना शहर विखे पवनयो पटना शहर विखे पवनयो बिखे पवनयो तही परवास हमारा भयो पटना शहर बिखे पवनयो पटना शहर बिखे पवनयो पूर्व के आस प्याला पात पात के तीर्थ नाना पात पात के तीर्थ नाना जब की जात त्रिवेणी पे पुण्य दान दिन करत बिताए पटना शहर बिखे पवनयो तही परवास हमारा भयो पटना शहर बिखे पवनयो पटना शहर बिखे पवनयो मदर देश हम बोले आए पात पात दैयन दुलराए पात पात दैयन दुलराए किनी अनक पात तन रसा तीनी पात पात की शीशा जब हम धर्म कर्म मोए देवलोक तब पिता सुदाए जब हम धर्म कर्म मोए देवलोक तब पिता सुदाए तेग बहादुर सिमरय कर नौ नित आवे ताए सब थाई होए सगा जब गम धर्म कर्म हुआए देवलोक तब पिता सदाए जब हम धर्म कर्म मोए
देवलोक तब पिता सिधाए, देवलोक तब पिता सिधाए, देवलोक तब पिता सिधाए, पटना शगिर बिखे पवलयो, तही प्रकाश हमारा भयो, पटना शगिर बिखे पवलयो, पटना शगिर बिखे पवलयो, पटना शगिर बिखे पवलयो। गुरु गोबिंद सिंह साहिब धन, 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 गुरु गोबिंद सिंह साहिब पीव पौल खंडे तार, पीव पौल खंडे तार, पीव पौल खंडे तार, पीव पौल खंडे तार, होए जन्म सुख लागे, जन्म सतगुरु बाजो गुर नहीं कोई, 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 निगुरे का है नाव बुरा, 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 धन गुरु गोबिंद सिंह साहिब, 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 रहनी रहे सोई सिख मेरा, ओ साहिब मैं उसका तेरा, रहत बिना नहीं सिख कहावे, रहत बिना दर गुर सतगुर का जो सिख लखाए, सो पल के उठ नाम त्यावे, उद्यम करे पल के बर्बादी, इश्नान करे अमृत सरनावे, धन गुरु गोबिंद सिंह साहिब, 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 तैगी प्रकाश पटना शगर बिखे पवलयो, तैगी प्रकाश हमारा पटना शहर बिखे पवलयो, पटना शगर बिखे पवलयो, जान नानक
नानक जन नानक तोवे पावे जन नानक तोवे पावे तन तन पिता तन तन कुल तन तन सूजनी जिन गुरु जनिया जिन गुरु जनिया लग कुशिया पादशाह हर सतगुर मेलो दया कर जन नानक तोवे पाए बाबू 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 गोविंद सिंह आपे गुरजिला सच्चा अमर गोविंद का सुन गुरु प्यारे सत संगत मेला कर पंचदूत सुंदरे विच संगत कोई ना लगन जो कसूर सारे गुरमुख मथे पुजदे सचे दरबार हर गुरु गोबिंद त्याई है सच अमृत वेला वागो वागो गोबिंद सिंह आपे गुरजिला तन तन सूजनी मिल गुरु जनिया तन तन सूजनी मिल गुरु गुरु जनिया गुरु जनिया गुरु जनिया गुरु जनिया तन तन सूजनी गुरसिख मीत चलो गुरु जाती
जो गुर कहे सुनी मन मानो, जो गुर कहे सुनी मन मानो, हर घर कथा निराली, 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 सतगुरु दया करे, दया करे, दया करे सुखदा, सतगुरु दया करे, दया करे, दया करे सुखदाता, सतगुरु दया करे। हर के संत सुनो जनता, गुर सेवे बेग बेगानी, गुर सेवे बेग बेगानी, सतगुर सेव करज हरवान, सतगुर सेव करज हरवान, मत जानो आज के काली, जिन कर दसिया से गल होए, जिन कर दसिया से गल होए, हर मेरे आपे के लाली, हर मेरे आपे के लाली, हर मेरे आपे के लाली, सतगुरु दया करे, दया करे, दया करे सुखदा, सतगुरु दया करे, दया करे, दया करे सुखदा, सतगुरु दया करे। हर घर जपन जप लोच लोचा, हर कृपा कर बनवाली, हर कृपा कर बनवाली, बनवारिया कृपा कर बनवारिया, बनवारिया हर कृपा कर बनवाली, साची लिवे बिन देन माणी, देन माणी लिवे बाजू क्या करे बिचारिया, तुझ बाद समरथ कोई नामी, कृपा कर बनवारी, कृपा हाँ कृपा, कृपा हर कृपा कर बनवाली, हर कृपा कर बनवाली, जन नानक संगत साध हर मेलो, नानक संगत साध हर मेलो, हम साध जना पगराली, हम साध जना पगराली, हम साध जना पगराने, हम साध जना पगराने, सतगुरु दया करे, दया करे,
सतगुर दया करे सतगुर दया करे सुखदाता सतगुर दया करे सतगुर दया करे सतगुर दया करे वागे गुरु Thank you.
Thank you.
कवन गुण कह कह गवा
ਗਿਆ ਮੈਂ ਮੂਰਖ ਕਿਛ ਬੀਜੈ ਨਾਨਕ ਸੋ ਮੇਰੇ ਸਾਹਿਬਾ ਡੁੱਬਦਾ ਪਾਥਰ ਬੀਜੈ ਜੁਗ ਜੁਗ ਟਲ ਚਰ ਸ਼ਤਰ ਤਖ ਦੇ ਮਾਲੇ ਰਾਜਾ ਨਾ ਰਾਜ ਭਾਨਾ ਨਾ ਭਾਨ ਦੇਵਾ ਨਾ ਦੇਵ ਹੁਕਮਾ ਮਹਾਨ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਸ਼ਰਨ ਦੇ ਬਜੁਰਗ ਬੈਠੇ ਗੁਰਸਿੱਖ ਪਿਆਰ ਵਾਲੇ ਬੜੇ ਭਾਗੇ ਹੋ ਜੋ ਸਰਬੰਸ ਦਾਨੀ ਕਲਗੀਧਰ ਪਾਤਸ਼ਾਹ ਗੁਰੂ ਗਰੀਬ ਨਿਵਾਸ ਤਰਨ ਤਾਰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਮੁੜ ਰੱਖਦੇ ਹੋਇਆ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸ਼ਬਦਾਂ ਦੇ ਫੁੱਲ ਭੇਟਾ ਕਰਦਿਆਂ ਹੋਇਆਂ ਗੁਰੂ ਮਹਾਰਾਜ ਜੀ ਦੇ ਦਰ ਦੇ ਉੱਤੇ ਹਾਜ਼ਰੀਆਂ ਭਰ ਕੇ ਜ਼ਿੰਦਗੀ ਦੀਆਂ ਅਨਮੋਲਕ ਘੜੀਆਂ ਨੂੰ ਹੋਰ ਵੀ ਅਨਮੋਲਕ ਬਣਾਉਣ ਦਾ ਯਤਨ ਪਏ ਕਰਦੇ ਹੋ। ਮੇਰੇ ਵੀਰ ਭਾਈ ਬਲਵੀਰ ਸਿੰਘ ਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਜੀਵਨ ਦੇ ਵਿੱਚੋਂ ਕੁਝ ਚਲਕਾਰੇ ਕੁਝ ਉਹਨਾਂ ਦੇ ਜੀਵਨ ਦੇ ਵਿੱਚੋਂ ਪੰਛੀ ਝਾਤ ਮਾਰਦੀਆਂ ਹੋਈਆਂ ਗੁਰ ਇਤਿਹਾਸ ਨੂੰ ਛੋਹਿਆ ਹੈ। ਸਤਿਗੁਰਾਂ ਦੀ ਪ੍ਰੀਤ ਦੀ ਗੱਲ ਕਰਦਿਆਂ ਹੋਈਆਂ ਉਹਨਾਂ ਨੇ ਸਾਈਂ ਭੀਖਣ ਸ਼ਾਹ ਅਤੇ ਪੰਡਿਤ ਸ਼ਿਵਦੱਤ ਦਾ ਜ਼ਿਕਰ ਕੀਤਾ ਹੈ ਕਿ ਕਿੰਨੀ ਕੁ ਪ੍ਰੀਤ ਸਤਿਗੁਰਾਂ ਦੀ ਸਤਿਗੁਰਾਂ ਦੇ ਨਾਲ ਸਿੱਖਾਂ ਦੀ ਪ੍ਰੀਤ ਲਈ ਹੈ। ਦੇਖੋ ਗੁਰ ਇਤਿਹਾਸ ਦੇ ਅੰਦਰ ਜਾਂ ਗੁਰਬਾਣੀ ਦੇ ਅੰਦਰ ਗੁਰਮਤ ਦੇ ਅੰਦਰ ਜਦੋਂ ਅਸੀਂ ਤੁਰਦੇ ਹਾਂ ਤੇ ਸ਼ੁਰੂਆਤ ਹੀ ਪ੍ਰੀਤ ਤੋਂ ਹੁੰਦੀ ਹੈ ਕਿਉਂਕਿ ਜਿੰਨੀ ਦੇਰ ਤੱਕ ਹਿਰਦੇ ਦੇ ਅੰਦਰ ਪ੍ਰੀਤ ਪੈਦਾ ਨਹੀਂ ਹੁੰਦੀ ਪਰਮਾਤਮਾ ਦੇ ਨਾਲ ਮਿਲਣ ਦਾ ਸਨੇਹ ਪੈਦਾ ਨਹੀਂ ਹੋਇਆ ਅਸੀਂ ਪਰਮਾਤਮਾ ਦੇ ਨਾਲ ਮਿਲ ਨਹੀਂ ਸਕਾਂਗੇ। ਇਨਸਾਨ ਜਿੰਨਾ ਮਰਜ਼ੀ ਯਤਨ ਕਰਦਾ ਰਹੇ ਬਾਹਰੀ ਤੌਰ ਦੇ ਉੱਤੇ ਜਿੰਨੇ ਮਰਜ਼ੀ ਵਿਘਨਾਂ ਭਰਮਾਂ ਪਖੰਡਾਂ ਦੇ ਵਿੱਚ ਬਹਿ ਕਰਕੇ ਜਿੰਨੇ ਮਰਜ਼ੀ ਕਾਰਜਾਂ ਦੇ ਵਿੱਚ ਬਹਿ ਕਰਕੇ ਜੀਵਨ ਬਤੀਤ ਕਰਦਾ ਰਹੇ ਲੇਕਿਨ ਜਿੰਨੀ ਦੇਰ ਤੱਕ ਹਿਰਦੇ ਦੇ ਅੰਦਰ ਪ੍ਰੀਤ ਨਹੀਂ ਪੈਦਾ ਹੋਵੇਗੀ ਉਨੀ ਦੇਰ ਤੱਕ ਸਾਡਾ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੋ ਸਕਦਾ ਕਿਉਂਕਿ ਜਦੋਂ ਪ੍ਰੀਤ ਦੀ ਗੱਲ ਆਉਂਦੀ ਹੈ ਤੇ ਫਤਿਹਚੰਦ ਮੈਣੀ ਦੀ ਘਰ ਵਾਲੀ ਮਨ ਦੇ ਅੰਦਰ ਆਖਿਆ ਕਿ ਸੱਚੇ ਪਾਤਸ਼ਾਹ ਜਦੋਂ ਹਵੇਲੀ ਦੇ ਵਿੱਚ ਛੋਟੀਆਂ ਹਾਣੀਆਂ ਦੇ ਨਾਲ ਕਲਗੀਧਰ ਪਾਤਸ਼ਾਹ ਖੇਡਿਆ ਕਰਦੇ ਸਨ ਤੇ ਮਨ ਦੇ ਅੰਦਰ ਆਸ ਆਈ ਕਿ ਕਿਤੇ ਸੱਚੇ ਪਾਤਸ਼ਾਹ ਰਹਿਮਤ ਕਰਨ ਤੇ ਇਹੋ ਜਿਹੇ ਪੁੱਤ ਕਿਤੇ ਮੈਨੂੰ ਵੀ ਦੇਣ ਤੇ ਮੇਰੀ ਵੀ ਝੋਲੀ ਹਰੀ ਹੋਵੇ ਤੇ ਕਲਗੀਧਰ ਪਾਤਸ਼ਾਹ ਘੱਟ ਘੱਟ ਗਏ ਅੰਤਰ ਕੀ ਜਾਣਤ ਭਲੇ ਬੁਰੇ ਕੀ ਪਛਾਣ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਆਪ ਰਾਜਾ ਫਤਿਹਚੰਦ ਮੈਣੀ ਦੀ ਰਾਣੀ ਦੇ ਘਰ ਵਾਲੀ ਦੀ ਗੋਦੀ ਦੇ ਵਿੱਚ ਬਹਿ ਗਏ ਕਹਿਣ ਲੱਗੇ ਮਾਂ ਤੈਨੂੰ ਪੁੱਤ ਚਾਹੀਦਾ ਤੇ ਮੇਰੇ ਤੋਂ ਸਿਵਾਏ ਮੇਰੇ ਵਰਗਾ ਤੇ ਹੋਰ ਕੋਈ ਹੋ ਨਹੀਂ ਸਕਦਾ ਇਸ ਕਰਕੇ ਮੈਨੂੰ ਹੀ ਆਪਣਾ ਪੁੱਤ ਬਣਾ ਲੈ ਤੇ ਕਹਿਣ ਲੱਗੇ ਇਤਿਹਾਸਕਾਰ ਲਿਖਦੇ ਨੇ ਕਿ ਉਸ ਦਿਨ ਤੋਂ ਫਤਿਹਚੰਦ ਰਾਣੀ ਨੇ ਆਖਿਆ ਕਿ ਪੁੱਤ ਕੀ ਖਾਏਗਾ ਤੇ ਉੱਥੇ ਘੁੰਮਣੀਆਂ ਦਾ ਬਣੀਆਂ ਹੋਈਆਂ ਸਨ ਕਹਿ ਲੱਗੇ ਮੈਂ ਘੁੰਮਣੀਆਂ ਬਣਾ ਮੈਨੂੰ ਭੁੱਖ ਲੱਗੀ ਹੈ ਅਸੀਂ ਸਾਰੇ ਹਾਨੀ ਖਾਵਾਂਗੇ ਤੇ ਉਸ ਸਮੇਂ ਤੋਂ ਘੁੰਮਣੀਆਂ ਦਾ ਪ੍ਰਸ਼ਾਦ ਅੱਜ ਵੀ ਉੱਥੇ ਚੱਲਦਾ ਇਤਿਹਾਸ ਦੇ ਵਿੱਚ ਇਤਿਹਾਸਕਾਰਾਂ ਨੇ ਲਿਖਿਆ ਸੀ ਜਦੋਂ ਉੱਥੋਂ ਅਨੰਦਪੁਰ ਸਾਹਿਬ ਨੂੰ ਵਾਪਸ ਆਉਣ ਲੱਗੇ ਸਨ ਤੇ ਆਖਣ ਲੱਗੇ ਉੱਥੇ ਸਵਾਲ ਕੀਤਾ ਕਿ ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ ਕਦੀ ਇਹ ਵੀ ਨਹੀਂ ਸੀ ਸੁਣਿਆ ਕਿ ਪੁੱਤ ਦੋ ਹੋਏ ਤੇ ਮਾਵਾਂ ਇੱਕ ਤੇ ਹੁੰਦੀਆਂ ਸੁਣੀਆਂ ਸਨ ਲੇਕਿਨ ਇੱਕ ਪੁੱਤ ਹੋਏ ਤੇ ਦੋ ਮਾਵਾਂ ਭਰ ਕੇ ਮਾਤਾ ਗੁਜਰੀ ਸੀ ਤੇ ਮਾਤਾ ਫਤਿਹਚੰਦ ਰੈਣੀ ਦੀ ਘਰ ਵਾਲੀ ਕਹਿੰਦੇ ਇੱਕ
ਜਿੰਨੇ ਵੱਧ ਤੋਂ ਵੱਧ ਬਾਣੀ ਪੜ੍ਹਦੇ ਉਨੀ ਚੰਗੀ ਗੱਲ ਹੈ। ਸਤਿਗੁਰਾਂ ਨੇ ਉਹਨਾਂ ਨੂੰ ਸਮਾਂ ਦਿੱਤਾ, ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਕੀਤਾ, ਉਹਨਾਂ ਨੇ ਬੜੇ ਭਿੱਜ ਕੇ ਹੰਝੂਆਂ ਦੇ ਨਾਲ ਕੀਰਤਨ ਕੀਤਾ ਵੈਰਾਗਮਈ ਹੋ ਕੇ। ਜਦੋਂ ਸੰਗਤਾਂ ਨੇ ਦੇਖਿਆ ਸੱਚੇ ਪਾਤਸ਼ਾਹ ਨੇ ਸਿਪਾਹ ਦਿੱਤੇ, ਬੜੇ ਖੁਸ਼ ਹੋਏ ਸੱਚੇ ਪਾਤਸ਼ਾਹ, ਕਹਿਣ ਲੱਗੇ ਵੀ ਕਮਾਲ ਦੀ ਗੱਲ ਹੈ, ਤੁਹਾਡੇ ਉੱਤੇ ਇੰਨੀ ਪਰਮਾਤਮਾ ਦੀ ਰਹਿਮਤ, ਤੁਸੀਂ ਭਿੱਜ ਕੇ ਕੀਰਤਨ ਕਰਦੇ ਹੋ। ਕੁਝ ਦਿਨ ਹੋਲੇ ਮਹੱਲੇ 'ਤੇ ਗਏ ਸਨ, ਕੁਝ ਦਿਨ ਉੱਥੇ ਰਹੇ, ਸੰਗਤਾਂ ਨੇ ਬੜਾ ਆਦਰ ਸਨਮਾਨ ਕੀਤਾ। ਜਦੋਂ ਹੋਲਾ ਮਹੱਲਾ ਗੁਜ਼ਰਿਆ ਤਾਂ ਸੰਗਤਾਂ ਨੇ ਆਖਿਆ ਕਿ ਸਾਡੇ ਪਰਿਵਾਰ ਵੀ ਅਸੀਂ ਚੱਲ ਪਾਉਣੇ ਨੇ, ਘਰਾਂ ਨੂੰ ਵਾਪਸ ਕਰ ਦਿੰਦੇ, ਧਰਤੀ ਨੂੰ ਜਾਣਾ, ਵਾਪਸ ਤੁਰਨ ਲੱਗੇ। ਇਹ ਵੀ ਰਾਗੀ ਜਥਾ ਜਿਹੜਾ ਸੀ, ਇਹ ਵੀ ਆਖਿਆ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਆਗਿਆ ਬਖਸ਼ੋ, ਅਸੀਂ ਵੀ ਘਰਾਂ ਨੂੰ ਚੱਲਦੇ ਪਾਉਣੇ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਨਹੀਂ ਭਲਿਓ, ਤੁਸੀਂ ਸਾਡੇ ਕੋਲ ਰੁਕੋ, ਤੁਸੀਂ ਤਾਂ ਬੜੇ ਆਨੰਦ ਦੇ ਨਾਲ ਕੀਰਤਨ ਕਰੋ, ਤੁਹਾਡਾ ਕੀਰਤਨ ਮੈਨੂੰ ਬਹੁਤ ਪਸੰਦ ਆ, ਤੁਸੀਂ ਇੱਥੇ ਕੀਰਤਨ ਕਰੋ। ਹੁਣ ਆਖਣ ਲੱਗੇ ਕਿ ਸੱਚੇ ਪਾਤਸ਼ਾਹ ਮੇਰੇ ਸਾਡੇ ਨਾਲ ਦੇ ਸਾਥੀ ਜਿੰਨੇ ਆ ਇਹ ਸਾਰੇ ਚੱਲ ਚੱਲੇ ਆ, ਅਸੀਂ ਬਾਅਦ 'ਚ ਕਿਵੇਂ ਜਾਵਾਂਗੇ। ਸੱਚੇ ਪਾਤਸ਼ਾਹ ਕਹਿਣ ਲੱਗੇ, ਤੁਸੀਂ ਫਿਕਰ ਨਾ ਕਰੋ, ਹੋਰ ਸੰਗਤਾਂ ਆਉਣਗੀਆਂ ਕਾਬਲ ਤੋਂ, ਅਸੀਂ ਉਹਨਾਂ ਦੇ ਨਾਲ ਤੁਹਾਨੂੰ ਭੇਜ ਦੇਵਾਂਗੇ। ਰੁੱਖ ਤਾਂ ਗਏ, ਹੁਣ ਸਤਿਗੁਰਾਂ ਦੇ ਬੋਲ ਸਨ, ਮੋੜ ਸਕਦੇ ਨਹੀਂ ਸਨ। ਕੁਝ ਦਿਨ ਉੱਥੇ ਹੋਰ ਰਹੇ, ਜਿਹੜਾ ਵੈਰਾਗਮਈ ਕੀਰਤਨ ਕਰਦੇ ਸਨ, ਭਿੱਜ ਭਿੱਜ ਕੇ ਕੀਰਤਨ ਕਰਦੇ ਸਨ, ਹੰਝੂ ਵਹਾਵਾ ਕੇ ਕੀਰਤਨ ਕਰਦੇ ਸਨ, ਹੌਲੀ ਹੌਲੀ ਉਹ ਸੁੱਕਣੇ ਸ਼ੁਰੂ ਹੋ ਗਏ। ਹੁਣ ਕੁਝ ਦਿਨਾਂ ਬਾਅਦ ਇੱਥੋਂ ਤੱਕ ਵਿਸਾਖੀ ਦਾ ਦਿਹਾੜਾ ਆਇਆ, ਉਹਨਾਂ ਨੇ ਆਖਿਆ ਕਿ ਹੋਰ ਅਸੀਂ ਹੌਲੀ ਹੌਲੀ ਉਹਨਾਂ ਦਾ ਰੋਣਾ ਜਿਹੜਾ ਸੀ, ਵਿਖਾਵਾ ਜਿਹੜਾ ਸੀ, ਉਹ ਦੂਰ ਹੋ ਗਿਆ, ਦਿਖਾਵੇ ਦੀ ਜਿਹੜੀ ਪ੍ਰੀਤ ਹੈ ਉਹ ਹੌਲੀ ਹੌਲੀ ਉਹ ਦੂਰ ਹੋ ਗਈ। ਜਦੋਂ ਕੋਈ ਕਹਿੰਦਾ ਆਖਿਰਕਾਰ ਵਿਸਾਖੀ ਵੀ ਲੰਘ ਗਈ, ਸੱਚੇ ਪਾਤਸ਼ਾਹ ਫਿਰ ਜਾਣ ਨਾ ਦਿੱਤਾ। ਫਿਰ ਕੀ ਹੋਇਆ ਕਿ ਇੱਕ ਦਿਨ ਚਾਰ ਜਾਣੇ ਜਾਂ ਪੰਜ ਜਾਣੇ ਸਨ, ਉਹਨਾਂ ਨੇ ਇੱਕ ਜਾਣੇ ਨੇ ਆਖਿਆ ਕਿ ਅਸੀਂ ਢੋਂਗਰ ਚਾਹੀਏ ਕਿ ਅਸੀਂ ਇੱਥੋਂ ਸਤਿਗੁਰਾਂ ਦੇ ਕੋਲੋਂ ਕਿਲ੍ਹੇ 'ਚੋਂ ਬਾਹਰ ਨਿਕਲ ਜਾਂਦੇ ਹਾਂ, ਆਨੰਦਪੁਰ ਸਾਹਿਬ ਤੋਂ ਬਾਹਰ ਨਿਕਲ ਜਾਂਦੇ ਹਾਂ, ਬਾਅਦ ਦੇ ਵਿੱਚ ਉੱਥੋਂ ਦੌੜ ਜਾਵਾਂਗੇ। ਉਹਨਾਂ ਆਖਿਆ ਇੱਕ ਨੂੰ ਮੁਰਦੇ ਦੇ ਰੂਪ ਦੇ ਵਿੱਚ ਫੂੜੀ ਦੇ ਉੱਤੇ ਪਾ ਲਿਆ, ਚਾਰ ਜਾਣਿਆਂ ਨੇ ਫੂੜੀ ਚੱਕੀ ਅਤੇ ਸਵੇਰ ਦੇ ਟਾਈਮ ਦੇ ਉੱਤੇ ਆਸਣ ਬਾਹਰ ਲਾਉਣ ਤੋਂ ਬਾਅਦ ਉਹ ਨਿਕਲ ਤੁਰੇ। ਸਤਿਗੁਰੂ ਜੀ ਕਿਲ੍ਹੇ ਦੀ ਮੁੰਡੀ ਦੇ ਉੱਤੇ ਖਲੋਤੇ ਸਨ ਅਤੇ ਸੱਚੇ ਪਾਤਸ਼ਾਹ ਨੇ ਗੁਰਸਿੱਖਾਂ ਨੂੰ ਪੁੱਛ ਕੀਤੀ ਕਿ ਭਾਈ ਗੁਰਸਿੱਖੋ, ਆਪਣੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਿਹੜਾ ਚੜ੍ਹਾਈ ਕਰ ਗਿਆ, ਕਿਹੜਾ ਅਕਾਲ ਚਲਾਉਣਾ ਕਰ ਗਿਆ, ਕਿ ਕਿਹਦੀ ਮੌਤ ਹੋ ਗਈ। ਕਹਿਣ ਲੱਗੇ ਸੱਚੇ ਪਾਤਸ਼ਾਹ ਜਿਹੜੇ ਆਪਣੇ ਰਾਗੀ ਸਿੰਘ ਸਨ, ਉਹਨਾਂ ਵਿੱਚੋਂ ਇੱਕ ਜਣਾ ਅਕਾਲ ਚਲਾਉਣਾ ਕਰ ਗਿਆ, ਉਹਦਾ ਸੰਸਕਾਰ ਕਰਨ ਲੱਗਦੇ ਸ਼ਾਇਦ ਜਾ ਰਹੇ ਨੇ। ਸਤਿਗੁਰਾਂ ਨੇ ਆਖਿਆ ਕਿ ਉਹਨਾਂ ਨੂੰ ਰੋਕੋ, ਸਾਡੇ ਗੁਰੂ ਘਰ ਦੇ ਅੰਦਰ ਉਹਨਾਂ ਨੇ ਇੰਨੇ ਦਿਨ ਕੀਰਤਨ ਕੀਤਾ ਹੈ ਕਿ ਉਹਨਾਂ ਦੇ ਅਸੀਂ ਆਪਣੇ ਕਰ ਕਮਲਾਂ ਦੇ ਨਾਲ, ਅਸੀਂ ਆਪਣੇ ਹੱਥਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ਼ਮੇਸ਼ ਪਿਤਾ ਸਰਬੰਸਦਾਨੀ ਸਾਹਿਬ ਕਮਾਲ ਕਲਗੀਆਂ ਵਾਲੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਪੂਰੇ ਸੰਸਾਰ ਵਿੱਚ ਸਮੁੱਚੀ ਮਾਨਵਤਾ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਮਨਾ ਰਹੀਆਂ ਨੇ, ਜਿੱਥੇ ਸੰਗਤਾਂ ਬੜੇ ਉਤਸ਼ਾਹ ਨਾਲ ਆਪਣੇ ਕਲਗੀ ਵਾਲੇ ਪਿਤਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ, ਉੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਇਤਿਹਾਸਕ ਗੁਰਦੁਆਰਾ ਸ਼੍ਰੀ ਅੱਚਰ ਸਾਹਿਬ ਵਿਖੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਪ੍ਰਕਾਸ਼ ਗੁਰਪੁਰਬ ਬਹੁਤ ਹੀ ਸ਼ਰਧਾ ਸਤਿਕਾਰ ਅਤੇ ਖਾਲਸੇ ਜਾਹੋ ਜਲਾਲ ਨਾਲ ਮਨਾਇਆ ਜਾ ਰਿਹਾ। ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਬੀਤੇ ਦੋ ਰੋਜ਼ਾਂ ਤੋਂ ਰੱਖੇ ਸ਼੍ਰੀ ਖਾਲਸਾ ਸਾਹਿਬ ਜੀ ਦੇ ਪਹਿਲਾਂ ਭੋਗ ਪਾਏ ਗਏ, ਉਪਰੰਤ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਹਜ਼ੂਰੀ ਰਾਗੀ ਕਮਿਸ਼ਨ, ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਸਾਹਿਬਾਨ, ਕਥਾਵਾਚਕ ਸਾਹਿਬਾਨ ਵਿਸ਼ੇਸ਼ ਤੌਰ 'ਤੇ ਨਤਮਸਤਕ ਹੋ ਕੇ ਹਰਜਸ ਗੁਰਬਾਣੀ ਦਾ ਮਨੋਹਰ ਕੀਰਤਨ ਅਤੇ ਕਥਾ ਵਿਚਾਰਨ ਲਈ ਸੰਗਤਾਂ ਨੂੰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਅਤੇ ਇਤਿਹਾਸ ਦੀਆਂ ਕਥਾ ਸੁਣਾ ਕੇ ਗੁਰ ਸ਼ਬਦ ਨਾਲ ਜੋੜਿਆ। ਉਸੇ ਖੁਸ਼ੀ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਨੂੰ ਬਹੁਤ ਸੁੰਦਰ ਲਾਈਟ ਡੈਕੋਰੇਸ਼ਨ ਨਾਲ ਸਜਾਇਆ ਗਿਆ ਹੈ। ਗੁਰਦੁਆਰਾ ਸਾਹਿਬ ਵਿਖੇ ਜੋ ਸੰਗਤਾਂ ਨਤਮਸਤਕ ਹੋਣ ਆ ਰਹੀਆਂ ਨੇ ਉਹਨਾਂ ਵਾਸਤੇ ਲੰਗਰਾਂ ਦੇ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਮੈਂ ਸਮਝਦਾ ਭਾਵੇਂ ਠੰਡ ਦਾ ਮੌਸਮ ਹੈ,
पर संगतां जे अपने गुरु प्रति इन्ना उत्साह ते प्यार देखण नूं मिल रहा है कि वह अपने परिवारां समेत अमृत वेले तो गुरु घर विखे नतमस्तक हो रही ने। मैं समुची संगत नूं जिते अपने वालों वधाई दिंदा हाँ, उत्थे विशेष तौर पर श्रोमणी गुरद्वारा प्रबंधक कमेटी के सत्कारयोग प्रधान साहब सरदार हरजिंदर सिंह जी धामी और श्रोमणी गुरद्वारा प्रबंधक कमेटी के एग्जैक्टिव मैंबर जहे गुरिंद्रपाल सिंह गोरा ते समूह श्रोमणी गुरद्वारा प्रबंधक कमेटी के मैंबर साहबाना वालों दशमेश पिता साहिब श्री गुरु गोबिंद सिंह जी के आगमन पुरब की लख लख वधाई देना। गुरद्वारा श्री अचल साहब विखे नतमस्तक हो आ रही संगतों को श्रोमणी गुरद्वारा प्रबंधक कमेटी वालों जी आखदा हाँ, वाहेगुरु जी का खालसा वाहेगुरू जी की फतह।